अल्बेला टीवी टीम यूरोप के दौरे पर पहले मरहला में बार्सिलोना पहुंची, जहां अल्बेला टीवी के सलीम अल्बेला का इस्तकबाल शफकत रजा, मियां इमरान साजिद, कमर कम्बो और रिजवान काजमी ने किया। लो जी, बार्सिलोना पहुंच गया है, लवली कंट्री, इंशाल्लाह ताला तुम्हारा मुलाकात होगी, उन्हें नींद आई है। जहां से सारी टीम कौंसल जनरल बार्सिलोना की दावत पर कौंसलेट जनरल ऑफ पाकिस्तान बार्सिलोना पहुंची, जहां कौंसल जनरल बार्सिलोना इमरान अली चौधरी ने टीम को खुशामदीद कहा। विजिट करवाएं, हम विजिट के लिए अंदर जाएं। जी सर, बड़ी खुशकिस्मती है कि आप लोग आ जाएं। जी सर, मैं इस वक्त अल्बेला टीवी चैनल तो मुखातब हाँ अपने सबसक्राइबरस के नाल, अपने नाजरीन के नाल। इस वक्त सलीम अल्बेला साहब बार्सिलोना मौजूद ने। जैसा कि असी अपने नाजरीन नाल, मैं कम अज़ कम वादा किया कि मैं जिस जगह पर, जिस तारीखी जगह पर, हिस्टोरिकल प्लेस से मैं इन्फॉर्मेशन देंगा, किसी का इंटरव्यू कराँगा, यूरोप के किसी भी मुल्क, किसी भी जगह, तो मैं कोशिश कराँगा कि सलीम अल्बेला साहब भी उत्थे आन, उत्थे मेरे नाल खड़े होन और नाजरी नाल गुफ्तगू करन। सलीम अल्बेला साहब बार्सिलोना पहुँच गए हैं और इस वक्त असी कौंसलेट जनरल ऑफ पाकिस्तान बार्सिलोना ऑफिस मौजूद हाँ, जिथे साढ़े नाल मौजूद ने कौंसल जनरल बार्सिलोना इमरान अली चौधरी साहब। थोड़ी जी गुफ्तगू करांगे पाकिस्तानियों के हवाले, पाकिस्तानी कम्यूनिटी की सहूलियात दे रहे हैं, पाकिस्तानी कम्यूनिटी की प्रॉब्लम्स ने और पाकिस्तानी कम्यूनिटी की मैसेज देंगे कि आने वाले लोग जोड़े गलत रस्तिया था दूसरे मुल्क पहुँचने की कोशिश करते हैं वो एहतियात कर। सब तो पहले तो खुश आमदी तुम जी। ना मैं कहना जी, सब तो पहले तो बड़ी खुशी की गल है कि उन्होंने सानू टाइम दिता है, बा बरकत लोग ने इत्थे बह के लोगों के मसाइल हल करते हैं, तो मैं बहुत खुशी हुई इन्होंने सानू ऑनर दी, इज्जत दी, तो अल्लाह ने इन्हों देखो कि ऑनर दी। अच्छा सर, अस्सलाम वालेकुम। आपके आने का बहुत बहुत शुक्रिया और ये हमारे लिए, पूरे कौंसलेट के लिए जो हमारे अहबाब बैठे हैं यहाँ, सबके लिए बहुत बहस फ़ख्र बात है। हमने आज तक आपको टेलीविज़न स्क्रीन पे देखा था, मैं आपको आज पहली दफ़ा देख रहा हूँ और मैंने पहले ये कहा था कि रातों में जब इंसान अफसरदा होता है, आपने कई रातों को की अफसरदगी दूर की है। मैं यही कहता हूँ आपके आने का बहुत बहुत शुक्रिया, इट्स एन ऑनर फॉर अस, और मेरे लिए ऑनर होगा कि आपको थोड़ी देर बाद कौंसलेट दिखाऊँ जाके। नहीं तो असी तो सिर्फ रात को तुहानू मतलब कि इंटरटेन किया, लेकिन तुसी रात दिन लोगों के मसाइल दे विच नाल होंदे उन्होंने, ये बड़ी खुशी की गल है। शुक्रिया, बहुत शुक्रिया, ये आपकी शफकत है और बहुत बहुत खुशी हुई कि आप आए, आपके टाइम कम था फिर भी आपने कौंसलेट आए, तशरीफ लाए। अच्छा, विजिट करनी है तुसी इन्हां दे नाल, कौंसलेट दे सैक्शंस देखने ने और इन्होंने सब तो ज़्यादा जिहड़ी चीज़ दसी ने, शाहिद साहब ने तुहानू इन्हां दा तारफ कराया है। एक तारफ छोटा जिहा मैं भी करवा दिंदा कि इत्थे हाइपाटाइटिस सी दा फ्री इलाज, उहदे टैसट और एजुकेशन दे हवाले नाल इत्थे सैमीनार्स, क्लासिस और नाल नाल वालदैन दे वास्ते भी कि वह अपने बच्चों तालीम की तरफ रागब करन। इहदे नाल नाल इन्होंने इत्थे वोकला दा एक पैनल कि अगर कोई कानूनी मुशावरत चाहता है तो वह भी इन्होंने फ्री ऑफ कॉस्ट पहली दफ़ा इस कौंसलेट होया, 2007 कौंसलेट बनी सी, लेकिन यह पहली दफ़ा इन्ह की क्यादत ऐसा होया कि इस सब कुछ पाकिस्तानियों वास्ते फ्री ऑफ कॉस्ट इन्होंने रखे है। नहीं बहुत से एक मसाइल इतने बड़े ने, सुने कि इतने पासपोर्ट बहुत चोरी हो रहे हैं अजकल, कि वो चोरों को फड़िया नहीं जाता, की मसला है? वो पूरी स्पैनिश गवर्नमेंट भी इतने तीन चार हुकूमत ने, एक सेंट्रल स्पैनिश गवर्नमेंट है, एक प्रोविंशियल है, एक लोकल है, सब परेशान ने, तो इस साल इतने चोरी बढ़ गई है। अच्छा सर, ये दसो कि जेडे पाकिस्तानी गैर मुतलका रस्तियां थानी गैर कानूनी तरीक कंटेनर्स दे विच या कश्ती दे विच और समुद्री रस्ते ते और बॉर्डर टपते ने गैर कानूनी तरीके मौत दे मूँह च भी जाना पैंदा, और बेसिकली उहदा सफ़र ही मौत की तरफ हुंदा है, जिहड़े जिंदा बच जाते हैं नसीबा वाले हुंदे ने, उन्हां वास्ते कुछ कहना चाहते हो जिहड़े पाकिस्तान च वालदे ने? एवें कंटेनर दे विच मतलब 8 पेटियां अगर फ्रूटर दियां ने ते नाल 10 पेटियां बंदियां दियां वी ने। असल गल है कि जिहड़ी भी माँ बच्चे नूं भेजदी है इत्थे इस रस्ते तो उन्हें पता होना चाहिए कि रस्ता बहुत पुरखतर है, बहुत बुरा है। तो मेरा ख्याल है पाकिस्तान भी जे असी दिल लाइए
ਤੇ ਸਾਨੂੰ ਇੱਜ਼ਤ ਵਾਲੀ ਨੌਕਰੀ ਜ਼ਿੰਦਗੀ ਲੱਭ ਸਕਦੀ ਹੈ। ਜੀ ਭਾਜੀ, ਤੁਹਾਨੂੰ ਇਹ ਮਜ਼ਾ ਆਇਆ ਉਹਨਾਂ ਦੀ ਗੁਫ਼ਤਗੂ ਸੁਣ? ਮੈਂ ਕਹਿੰਦਾ ਦੇਖੋ ਨਾ, ਕਿੱਡੇ ਵੱਡੇ ਅਫਸਰ ਨੇ ਤੇ ਸਾਡੇ ਨਾਲ ਪੰਜਾਬੀ 'ਚ ਗੱਲ ਕਰ ਰਹੇ ਨੇ, ਮੈਨੂੰ ਇਹ ਬੜੀ ਖੁਸ਼ੀ ਹੈ ਯਾਰ। ਪੰਜਾਬੀ ਸਾਡੀ ਮਾਂ ਬੋਲੀ ਹੈ, ਅਸੀਂ ਜਿਸ ਮੁਆਸ਼ਰੇ 'ਚ ਰਹਿੰਦੇ ਹਾਂ, ਪੰਜਾਬ 'ਚ ਰਹਿੰਦੇ ਹਾਂ, ਬੋਲੀ ਤਾਂ ਆਪਣੀ ਸਭ ਨੂੰ ਬੋਲਣੀ ਚਾਹੀਦੀ। ਨਹੀਂ, ਇਹ ਪੰਜਾਬੀ ਮਾਂ ਬੋਲੀ ਹੈ ਅਤੇ ਉਰਦੂ ਪਿਓ ਬੋਲੀ ਹੈ। ਸਰ ਤੁਸੀਂ ਜ਼ਿਆਦਾ ਲੋਕਾਂ ਨੂੰ ਇਹ ਮਿਸਾਇਲ ਹੁੰਦੇ ਨੇ ਕਿ ਮੈਂ ਕਿਸੇ ਤਰੀਕੇ ਨਾਲ ਨਾ ਇੱਥੇ ਲੀਗਲ ਹੋ ਜਾਵਾਂ, ਮਤਲਬ ਪੱਕਾ ਹੋ ਜਾਵਾਂ, ਅਤੇ ਪਾਕਿਸਤਾਨ ਨੂੰ ਤੂੰ ਕੱਚੀ ਗੱਲ ਕਰਕੇ ਟੁਰਿਆ ਅਤੇ ਇੱਥੇ ਆ ਕੇ ਤੂੰ ਕਹਿੰਦਾ ਮੈਂ ਪੱਕਾ ਹੋ ਜਾਵਾਂ, ਅਤੇ ਦੁਨੀਆਂ 'ਚ ਪੱਕਾ ਕੌਣ ਹੁੰਦਾ? ਦੇਖੋ ਜੀ, ਦੇਖੋ ਤੁਹਾਡੇ, ਤੁਸੀਂ ਅਗਰ ਪੱਕਾ ਹੋਣਾ ਚਾਹੁੰਦੇ ਤੁਸੀਂ ਵਿਜ਼ਿਟ 'ਤੇ ਆਏ ਹੋ ਨਾ, ਤੁਹਾਨੂੰ ਅਸੀਂ ਪੱਕਿਆਂ ਕਰ ਸਕਦੇ, ਯਾਨੀ ਸੀਮੈਂਟ ਦੀ ਬੋਰੀ ਤੁਹਾਡੇ 'ਤੇ ਸੁੱਟ ਕੇ ਅਗਰ ਥੋੜ੍ਹੀ ਜਿਹੀ ਬਾਰਿਸ਼ ਪੈ ਜਾਵੇ ਤਾਂ ਤੁਸੀਂ ਪੱਕੇ ਹੋ ਜਾਓ। ਅੱਛਾ, ਸਾਨੂੰ ਦੱਸੋ ਕਿ ਡਿਊਲ ਨੈਸ਼ਨੈਲਿਟੀ, ਜਿਹੜੀ ਦੋਹਰੀ ਸ਼ਹਿਰੀਅਤ ਹੈ, ਜਦੋਂ ਇੱਥੇ ਸਪੈਨਿਸ਼ ਪਾਸਪੋਰਟ ਅਸੀਂ ਲੈਂਦੇ ਹਾਂ ਔਰ ਸਾਨੂੰ ਪਾਕਿਸਤਾਨੀ ਪਾਸਪੋਰਟ ਵਾਪਸ ਕਰਨਾ ਪੈਂਦਾ, ਤੁਸੀਂ ਹਕੂਮਤੀ ਨੁਮਾਇੰਦੇ ਵੀ ਹੋ, ਤੁਸੀਂ ਆਪਣੇ ਲੈਵਲ 'ਤੇ ਕੌਂਸਲ ਜਨਰਲ, ਐਜ਼ ਏ ਕੌਂਸਲ ਜਨਰਲ ਔਰ ਅੰਬੈਸੀਡਰ ਸਾਹਿਬ, ਇੱਕ ਫਾਰਨ ਮਿਨਿਸਟਰੀ ਦੇ ਨਾਲ ਜਾਂ ਜਿਹੜੀ ਵਜ਼ਾਰਤ ਦਾਖਲਾ ਹੈ ਉਹਨਾਂ ਦੇ ਨਾਲ, ਜਾਂ ਜਿਹੜਾ ਡਿਪਾਰਟਮੈਂਟ ਇਸ ਚੀਜ਼ ਨੂੰ ਦੇਖਦਾ, ਕੁਛ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕਿ ਦੋਵੇਂ ਅਸੀਂ ਸ਼ਹਿਰੀਤਾ ਰੱਖ ਸਕੀਏ, ਪਾਕਿਸਤਾਨੀ ਪਾਸਪੋਰਟ ਵੀ ਰੱਖ ਸਕੀਏ ਔਰ ਸਪੈਨਿਸ਼ ਪਾਸਪੋਰਟ ਵੀ ਰੱਖ ਸਕੀਏ? ਇਹ ਸਪੈਨਿਸ਼ ਗਵਰਨਮੈਂਟ ਦਾ ਖਿਆਲ ਹੈ ਕਿ ਪਹਿਲਾਂ ਉਹਨਾਂ ਨੂੰ ਲੈਟਿਨ ਅਮੈਰੀਕਨ ਤਮਾਮ ਕੰਟਰੀਜ਼ ਨਾਲ ਡੂਅਲ ਨੈਸ਼ਨੈਲਿਟੀ ਕਰਨੀ ਪਏਗੀ, ਉਹਦੇ ਬਾਅਦ ਸਾਊਥ ਏਸ਼ੀਆ ਦੀ ਵਾਰੀ ਆਏਗੀ। ਅਲਬੇਲਾ ਟੀ ਵੀ ਵਾਸਤੇ ਕੁਛ ਕਹਿਣਾ ਚਾਹੋ? ਤੁਸੀਂ ਕਾਫੀ ਅਲਬੇਲਾ ਟੀ ਵੀ ਦੇ ਪ੍ਰੋਗਰਾਮ ਦੇਖੇ ਨੇ, ਉਹਦੇ 'ਚ ਮਜ਼ਾ ਵੀ ਹੁੰਦਾ ਔਰ ਇੱਕ ਮੈਸੇਜ ਵੀ ਨਜ਼ਰ ਆਉਂਦਾ, ਅਗਰ ਤੁਸੀਂ ਉਹ ਕੁਛ ਮਹਿਸੂਸ ਕੀਤਾ ਤਾਂ ਦੱਸਣਾ ਚਾਹੋ? ਆਫਤਾਬ ਸਾਹਿਬ ਦਾ ਵੀ ਸ਼ੋਅ ਦੇਖਦੇ ਨੇ ਬੜੇ ਸ਼ੌਕ ਨਾਲ। ਆਫਤਾਬ ਸਾਹਿਬ ਕਾ ਵੀ ਬਹੁਤ ਆਸਾਨ ਹੈ ਹਮਾਰੇ ਉੱਪਰ ਕਿ ਵੋ ਉਹਨਾਂ ਆਰਟਸ ਕੋ ਯਹਾਂ ਤੱਕ ਪਹੁੰਚਾਇਆ ਔਰ ਤਰੱਕੀ ਕੀ ਮੰਜ਼ਿਲੇ ਤੈਅ ਕੀ ਹੈ। ਆਪ ਦੋਨੋਂ ਕਾ ਸ਼ੁਕਰੀਆ ਕਿ ਅਗਰ ਪ੍ਰੋਗਰਾਮ ਨਾ ਆ ਰਹੋ ਤਾਂ ਆਪਕੇ ਚੈਨਲ ਪਰ ਜਾ ਕੇ ਹਮ ਆਪਣੀ ਕਈ ਦਫ਼ਾ ਤਲਖ ਜ਼ਿੰਦਗੀ ਕੇ ਅੰਦਰ ਮੁਸਕਰਾਟੇ ਢੂੰਡ ਲੈਂਦੇ। ਅਲਬੇਲਾ ਟੀ ਵੀ ਦਾ ਇਸ ਚੈਨਲ ਦਾ ਬੜਾ ਅਹਿਸਾਨ ਹੈ ਸਾਡੇ ਉੱਤੇ, ਅਤੇ ਇਹ ਪਲੀਜ਼ ਕੰਮ ਕਰਦੇ ਰਹੋ। ਬੜਾ ਹੀ ਮੁਸ਼ਕਿਲ ਹੈ ਕਿ ਮੈਸੇਜ ਸੀਰੀਅਸ ਹੋਵੇ ਅਤੇ ਤਨਜ਼ੋ ਮਜ਼ਾਕ ਦਾ ਪ੍ਰੋਗਰਾਮ ਹੋਵੇ, ਬੜਾ ਮੁਸ਼ਕਿਲ ਕੰਮ। ਤੁਸੀਂ ਸਾਡੇ ਮਹਿਮਾਨ ਨੇ, ਮੇਰੇ ਕੀ ਨੇ ਤੁਹਾਡੇ ਮਹਿਮਾਨ ਨੇ, ਅਤੇ ਤੁਹਾਡੀ ਇਹ ਰਵਾਇਤ ਵੀ ਹੈ ਕਿ ਤੁਸੀਂ ਮਹਿਮਾਨਾਂ ਨੂੰ ਵਿਜ਼ਿਟ ਕਰਵਾਉਂਦੇ ਹੋ, ਅਤੇ ਮੇਰਾ ਖਿਆਲ ਆਓ ਮੇਰੇ ਨਾਲ ਭਾਅ ਜੀ, ਤੁਸੀਂ ਅੱਗੇ ਲੱਗੋ। ਔਰ ਬਾਅਦ ਮੇ ਕੌਂਸਲੇਟ ਆਫਿਸ ਕਾ ਵਿਜ਼ਿਟ ਕਰਾਤੇ ਹੋਏ ਮੁਖਤਲਿਫ ਸ਼ੋਬੋਂ ਕੇ ਬਾਰੇ ਮੇ ਤਫਸੀਲ ਸੇ ਬਤਾਇਆ ਔਰ ਟੀਮ ਕੇ ਸਾਥ ਖਸੂਸੀ ਬਾਤਚੀਤ ਵੀ ਕੀ। ਸੋਮਵਾਰ ਕੋ ਯਹਾਂ ਪੇ ਕੋਈ ਵੀ ਪਾਕਿਸਤਾਨੀ ਜੋ ਹੈ ਵੋ ਫਰੀ ਆਫ ਕੋਸਟ ਯਹਾਂ ਪੇ ਡਾਕਟਰੋਂ ਕੀ ਟੀਮ ਬੈਠਤੀ ਹੈ ਔਰ ਵੋ ਹਾਈਪਾਟਾਈਟਿਸ ਚੈੱਕ ਕਰਕੇ ਤੋ ਵੋ ਬਤਾਤੇ ਹੈ ਕਿ ਆਪਕੋ ਹੈ ਜਾਂ ਨਹੀਂ ਹੈ। ਮੈਡਮ ਕਿਰਨ, ਤੁਸੀਂ ਖਾਤੂਨ ਹੋ ਪਾਕਿਸਤਾਨੀ, ਪਾਕਿਸਤਾਨੀ ਮੁਆਸ਼ਰੇ 'ਚੋਂ ਤੁਸੀਂ ਇੱਥੇ ਆਏ ਹੋ, ਕਿਸੇ ਵੀ ਤਰੀਕੇ ਨਾਲ ਸ਼ਾਦੀ ਨਾਲ ਜਾਂ ਕਿਸੇ ਦੀ ਬੇਟੀ ਬਣ ਕੇ ਜਾਂ ਕਿਸੇ ਦੀ ਸਿਸਟਰ ਬਣ ਕੇ ਤੁਸੀਂ ਇੱਥੇ ਆਏ ਹੋ, ਇੱਥੇ ਰਿਪੋਰਟਿੰਗ ਕਰ ਰਹੇ ਹੋ ਤੁਸੀਂ ਇੱਕ ਪਾਕਿਸਤਾਨੀ ਨੈਸ਼ਨਲ ਚੈਨਲ ਲਈ, ਕੀ ਮਹਿਸੂਸ ਕਰਦੇ ਹੋ ਕਿ ਇੱਥੇ ਜਿਹੜਾ ਪਾਕਿਸਤਾਨੀ ਮੁਆਸ਼ਰਾ ਹੈ ਜਿਹਨਾਂ ਨੂੰ ਤੁਸੀਂ ਅਟੈਂਡ ਕਰਦੇ ਹੋ ਔਰ ਜਿਹੜੇ ਸਪੈਨਿਸ਼ ਲੋਕ ਨੇ, ਕੀ ਫਰਕ ਮਹਿਸੂਸ ਕਰਦੇ ਹੋ? ਤੁਹਾਨੂੰ ਕਬੂਲ ਕਰਦੇ ਨੇ ਕਿ ਇੱਕ ਖਾਤੂਨ ਰਿਪੋਰਟਿੰਗ ਕਰ ਰਹੀ ਹੈ ਜਾਂ ਇੱਕ ਖਾਤੂਨ ਜਿਹੜੀ ਉਹ ਸਾਹਮਣੇ ਆ ਗਈ ਹੈ, ਸਾਡਾ ਮੁਆਸ਼ਰਾ ਇਸ ਚੀਜ਼ ਨੂੰ ਥੋੜ੍ਹਾ ਜਿਹਾ ਮਹਿਸੂਸ ਕਰਦਾ, ਤੁਸੀਂ ਕੀ ਇਹਦੇ ਬਾਰੇ ਕਹਿਣਾ ਚਾਹੋ? ਜਨਰਲੀ ਮੈਨੂੰ ਅੱਛਾ ਰਿਸਪੋਂਸ ਮਿਲਤਾ ਹੈ, ਸਭਸੇ ਖਾਸ ਤੌਰ ਪਰ ਸਪੈਨਿਸ਼ ਜੋ ਇਵੈਂਟਸ ਹੋਤੇ ਹੈ, ਮੈਂ ਵਹਾਂ ਜਾਤੀ ਹੂੰ ਕਵਰੇਜ ਕੇ ਲੀਏ, ਈਵਨ ਉਨਕੇ ਲੀਏ ਬਹੁਤ ਅਟ੍ਰੈਕਟਿਵ ਹੈ ਕਿ ਇੱਕ ਪਾਕਿਸਤਾਨੀ ਲੜਕੀ ਜੋ ਹੈ ਵੋ ਆਗੇ ਆ ਰਹੀ ਹੈ ਔਰ ਵੋ ਇਸ ਫੀਲਡ ਮੇ ਹੈ, ਜਰਨਲਿਜ਼ਮ ਮੇ ਯਹਾਂ ਪਰ ਅਭੀ ਤੱਕ ਔਰ ਕੋਈ ਫੀਮੇਲ ਨਹੀਂ ਹੈ। ਅਮਨ ਕਾ ਨਿਸ਼ਾਨ ਫਾਖਤਾ, ਇਹ ਵੀ ਪਾਕਿਸਤਾਨ ਕੇ ਝੰਡੋ ਸੇ ਸਫੇਦ ਔਰ ਸਬਜ਼ ਰੰਗ ਸੇ ਯੇ ਬਣਾਈ ਗਈ ਹੈ, ਵੈਰੀ ਗੁੱਡ। ਜਦ ਤੁਸੀਂ ਸੈਕਿੰਡ ਫਲੋਰ 'ਤੇ ਗਏ ਸੀਗੇ ਜਿੱਥੇ ਸਾਡੀ ਤਿੰਨ ਬੇਟੀਆਂ ਹੈਲਪ ਕਰ ਰਹੀ ਸੀਗੀਆਂ, ਇਹ ਉਹਨਾਂ ਨੇ ਪਿਛਲੇ 14 ਅਗਸਤ ਲਈ ਬਣਾਇਆ ਸੀਗਾ ਅਤੇ ਟੈਂਪਰੇਰੀ ਬਣਾਇਆ ਸੀਗਾ ਇੱਕ ਪ੍ਰੋਗਰਾਮ ਲਈ, ਲੇਕਿਨ ਉਹ ਇੰਨਾ ਅੱਛਾ ਲੱਗਿਆ ਕਿ ਇਹ ਪੱਕਾ ਹੋ ਗਿਆ, ਇਹ ਪੱਕਾ ਹੋ ਗਿਆ। ਲੇਕਿਨ ਇੱਥੋਂ ਲੱਗਦਾ 2 ਫਾਖਤਾਂ ਉੱਡ ਗਈਆਂ। ਹਾਂ, ਆਹਿਸਤਾ ਆਹਿਸਤਾ ਜ਼ਾਹਿਰ ਹੈ ਪਰ ਹੋ ਜਾਣ, ਪਾਸਪੋਰਟ ਨਹੀਂ ਸੀ ਬਣੇ, ਉੱਡ ਗਈਆਂ।
ਵੈਸੇ ਤੁਸੀਂ ਇਹ ਦੇਖਿਆ ਕਿ ਕਿੰਨੇ ਜ਼ਿੰਦਾ ਦਿਲ ਨੇ ਸਾਡੇ ਸੀ ਜੀ। ਕੀ ਬਾਤ ਹੈ ਜੀ, ਮੈਂ ਕਹਿੰਦਾ ਕਿ ਮੈਂ ਇਹਨਾਂ ਲਈ ਦਿਲੀ ਮੇਰੀ ਦੁਆ ਹੈ ਕਿ ਅੱਲਾ ਪਾ ਕੇ ਇਹਨਾਂ ਨੂੰ ਇਸ ਤਰ੍ਹਾਂ ਹੀ ਸਲਾਮਤ ਰੱਖੇ, ਯਾਨੀ ਇਹਨਾਂ ਦੇ 3 ਸਾਲ ਹੋਰ ਵਧਾ ਦੇ। ਹਾਂ 3 ਸਾਲ, 100 ਸਾਲ ਮੈਂ ਕਹਿ ਰਿਹਾ। ਨਹੀਂ ਇੱਥੇ ਜੋਬ 3 ਸਾਲ ਲਈ ਆਉਂਦੇ ਨੇ ਨਾ, ਅਤੇ ਇਹ ਕਮ ਅਜ਼ ਕਮ 10 ਸਾਲ। ਇਹਨਾਂ ਦੀ ਮੁਹੱਬਤ ਇੰਨੀ ਹੋਣੀ ਕਿ ਜਿਹੜੇ ਲੋਕਾਂ ਦੇ ਕੰਮ ਹੋਏ ਨੇ ਉਹਨਾਂ ਨੇ ਕਹਿਣਾ ਜੀ ਇਹ ਤੁਸੀਂ ਇੱਥੇ ਹੀ ਰਹਿ ਜਾਓ। ਕੌਂਸਲ ਜਨਰਲ ਸਾਹਿਬ ਨੇ ਅਲਬੇਲਾ ਟੀਵੀ ਟੀਮ ਕੇ ਇਜ਼ਾਜ਼ ਮੇਂ ਜ਼ੁਹਰਾਨੇ ਕਾ ਇਹਤਮਾਮ ਵੀ ਕੀਆ ਥਾ, ਜਹਾਂ ਪਾਕਿਸਤਾਨੀ ਖਾਨੋ ਸੇ ਮੁਜ਼ੈਨ ਦਸਤਰਖਾਨ ਬਿਛਾਇਆ ਗਿਆ ਥਾ। ਖਾਨੇ ਕੇ ਬਾਅਦ ਕੌਂਸਲ ਜਨਰਲ ਖੁਦ ਤਮਾਮ ਮਹਿਮਾਨੋਂ ਕੋ ਛੋੜਨੇ ਬਾਹਰ ਤੱਕ ਆਏ ਔਰ ਅਲਬੇਲਾ ਟੀਵੀ ਟੀਮ ਕੇ ਬਾਰੇ ਮੇਂ ਨੇਕ ਖਵਾਹਿਸ਼ਾਤ ਕਾ ਇਜ਼ਹਾਰ ਕਰਤੇ ਹੋਏ ਸਭ ਕੋ ਅਲਵਿਦਾ ਕੀਆ। ਝੰਡਾ ਸਾਹਮਣੇ ਹੋਣਾ ਚਾਹੀਦਾ ਹਰ ਪਾਕਿਸਤਾਨ ਦੇ ਸਫਾਰਤਖਾਨੇ ਕੌਂਸਲੇਟ ਵਿੱਚ। ਇੱਥੇ ਵੀ ਇਹ ਸਿਰਫ 6 ਮਹੀਨਾ ਪਹਿਲਾਂ ਲੱਗਿਆ, ਉਸ ਤੋਂ ਪਹਿਲਾਂ ਸਿਰਫ ਇਹ ਤਖਤੀ ਸੀਗੀ ਅਤੇ ਉੱਤੇ ਝੰਡਾ ਹੁੰਦਾ। ਅੱਛਾ ਸਰ, ਉਹ ਜਿਹੜਾ ਉੱਤੇ ਝੰਡਾ ਹੈ ਨਾ ਜੀ, ਸਰ ਮੈਂ ਦੇਖਿਆ ਕਿ ਇਹ ਤੁਸੀਂ ਬੜਾ ਵੱਡਾ ਕੰਮ ਕੀਤਾ ਥੱਲੇ ਝੰਡਾ ਲੈਂਦਾ। ਵੈਸੇ ਤਾਂ ਸਾਡਾ ਝੰਡਾ ਸਰ ਬੁਲੰਦ ਹੈ, ਲੇਕਿਨ ਦੁਨੀਆ ਨੂੰ ਔਰ ਇੱਥੋਂ ਦੀ ਕਮਿਊਨਿਟੀ ਨੂੰ ਦੱਸਣ ਲਈ ਕਿ ਪਾਕਿਸਤਾਨ ਦਾ ਕੌਂਸਲੇਟ ਹੈ, ਪਾਕਿਸਤਾਨ ਦਾ ਕੌਂਸਲ ਖਾਨਾ ਹੈ। ਇੱਥੇ ਪਹਿਲੇ ਹੁੰਦਾ ਸੀ ਕਿ ਇੰਨਾ ਉੱਚੀ ਝੰਡਾ ਹੈ ਕਿ ਕਈ ਦਫ਼ਾ ਇੱਥੇ ਲੰਮੇ ਪੈ ਕੇ ਵੇਖਣਾ ਪੈਂਦਾ ਸੀ ਕਿ ਇੱਧਰ ਪੈ ਕੇ ਕੀ। ਸਭ ਤੋਂ ਜ਼ਿਆਦਾ ਉਹ ਦੇਖੋ ਫਾਰਮੇਸੀ ਨਜ਼ਰ ਆ ਰਹੀ ਹੈ, ਉਹ ਕਹਿੰਦੇ ਸੀਗੇ ਕਿ ਸਾਰੇ ਲੋਕ ਉੱਥੇ ਜਾ ਕੇ ਪੁੱਛਦੇ ਨੇ ਕਿ ਪਾਕਿਸਤਾਨ ਦਾ ਕੌਂਸਲ ਖਾਨਾ, ਕਿਉਂਕਿ ਸਬਜ਼ ਰੰਗ ਦਾ ਉਹ ਫਾਰਮੇਸੀ, ਉਹ ਦੇਖ ਲਏ ਫਾਰਮੇਸੀ ਕਾ ਲੇਜ਼ਰ, ਉਹ ਦੇਖੇ ਫਾਰਮੇਸੀ ਜੋ ਜਲ ਰਹੀ ਹੈ ਨਾ, ਉਹ ਸਬਜ਼ ਰੰਗ ਕਾ ਫਾਰਮੇਸੀ ਜੋ ਜਲ ਰਹੀ ਹੈ, ਉਹ ਸਮਝਦੇ ਥੇ ਕਿ ਇਹ ਪਾਕਿਸਤਾਨ ਕਾ ਕੌਂਸਲੇਟ ਆਫਿਸ ਵੋ ਹੈ। ਕ੍ਰੋਸ ਕਾ ਨਿਸ਼ਾਨ ਹੈ, ਇਸਕਾ ਮਤਲਬ ਹੈ ਉਨਕੋ ਪਾਕਿਸਤਾਨ ਕੀ ਔਰ ਕੋਈ ਚੀਜ਼ ਯਾ ਨਜ਼ਰ ਨਹੀਂ ਆਤੀ ਥੀ। ਲਓ ਜੀ, ਤੁਸੀਂ ਬੜੇ ਅੱਛੇ ਤਰੀਕੇ ਨਾਲ ਸਾਡੀ ਵੀਡੀਓ ਦੇਖ ਲਈ ਅਲਬੇਲਾ ਟੀਵੀ ਦੇ ਪਲੇਟਫਾਰਮ ਦੇ ਉੱਤੇ। ਅਸੀਂ ਕੌਂਸਲੇਟ ਜਨਰਲ ਆਫ ਪਾਕਿਸਤਾਨ ਬਾਰਸਲੋਨਾ ਆਫਿਸ ਦਾ ਵਿਜ਼ਿਟ ਕੀਤਾ ਹੈ, ਕੌਂਸਲ ਜਨਰਲ ਸਾਹਿਬ ਇਮਰਾਨ ਅਲੀ ਚੌਧਰੀ ਸਾਹਿਬ ਦੇ ਨਾਲ ਅਸੀਂ ਗੁਫ਼ਤਗੂ ਵੀ ਕੀਤੀ ਹੈ ਕਿ ਕੀ ਮਸਾਇਲ ਨੇ ਪਾਕਿਸਤਾਨੀ ਕਮਿਊਨਿਟੀ ਦੇ, ਇਹਨਾਂ ਨੇ ਪਾਕਿਸਤਾਨੀ ਕਮਿਊਨਿਟੀ ਨੂੰ ਕੀ ਸਹੂਲੀਅਤ ਦਿੱਤੀਆਂ ਨੇ, ਸਾਰੇ ਡਿਪਾਰਟਮੈਂਟਸ ਵੀ ਦੇਖੇ ਨੇ ਔਰ ਇਹਨਾਂ ਦੇ ਅਸੀਂ ਪੈਗਾਮ ਵੀ ਨੋਟ ਕੀਤੇ ਨੇ ਕਿ ਜਿਹੜੇ ਪਾਕਿਸਤਾਨੀ ਮਾਂ ਬਾਪ ਵਾਸਤੇ ਨੇ ਕਿ ਉਹ ਆਪਣੇ ਬੱਚਿਆਂ ਨੂੰ ਇਲੀਗਲ ਤਰੀਕੇ ਦੇ ਨਾਲ ਗੈਰ ਕਾਨੂੰਨੀ ਰਸਤਿਆਂ ਥਾਣੀ ਕਦੀ ਵੀ ਬਾਹਰ ਨਾ ਭੇਜਣ, ਲੀਗਲ ਕੋਈ ਅੰਦਾਜ਼, ਕੋਈ ਐਜੂਕੇਸ਼ਨ ਦਾ ਹੋਵੇ, ਕੋਈ ਵਿਜ਼ਿਟ ਵੀਜ਼ਾ ਹੋਵੇ, ਇਸ ਹਵਾਲੇ ਨਾਲ ਲੋਕ ਆਉਣ। ਅਤੇ ਥੈਂਕ ਯੂ ਵੈਰੀ ਮੱਚ ਅਸੀਂ ਇਹਦਾ ਕਰਨੇ ਹਾਂ ਔਰ ਮੇਰੇ ਨਾਲ ਥਰੂ ਆਊਟ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਰਿਜ਼ਵਾਨ ਕਾਸਮੀ ਦਾ ਕਿ ਅਸੀਂ ਜਿੰਨਾ ਇੱਥੇ ਵਿਜ਼ਿਟ ਕੀਤਾ ਹੈ, ਮੈਂ ਔਰ ਸਲੀਮ ਅਲਬੇਲਾ ਸਾਹਿਬ ਪਾਕਿਸਤਾਨ ਤੋਂ ਆਏ ਨੇ, ਮਾਇਆ ਨਾਜ਼ ਅਦਾਕਾਰ ਨੇ, ਖਬਰਜ਼ਾਰ ਪ੍ਰੋਗਰਾਮ ਦੇ ਬਿਹਤਰੀਨ ਕਾਮੇਡੀਅਨ ਨੇ ਔਰ ਇਹ ਵਾਹਿਦ ਅਦਾਕਾਰ ਨੇ ਅਮਾਨਤ ਚੰਦ ਤੋਂ ਬਾਅਦ ਕਿ ਜਿਨ੍ਹਾਂ ਨੇ ਸਾਫ਼ ਸੁਥਰੀ ਗੱਲ ਕੀਤੀ ਹੈ, ਫੈਮਿਲੀ ਦੀ ਗੱਲ ਕੀਤੀ ਹੈ, ਕਦੀ ਵੀ ਇਹਨਾਂ ਨੇ ਜ਼ੂਮ ਇੰਨੀ ਜੁਗਤ ਨਹੀਂ ਕੀਤੀ, ਕਦੀ ਵੀ ਐਸਾ ਨਹੀਂ ਕੀਤਾ ਕਿ ਜਿਹਦੇ ਨਾਲ ਇਹ ਪਤਾ ਲੱਗੇ ਕਿ ਯਾਰ ਹੈ ਅਸੀਂ ਫੈਮਿਲੀ ਨਾਲ ਬੈਠੇ ਸੀ ਅਤੇ ਗਲਤ ਗੱਲ ਹੋਈ ਹੈ। ਅਤੇ ਸਾਡੇ ਲਈ ਬੜੇ ਇਜ਼ਾਜ਼ ਦੀ ਗੱਲ ਹੈ ਕਿ ਸਲੀਮ ਅਲਬੇਲਾ ਸਾਹਿਬ ਵੀ ਇੱਥੇ ਮੌਜੂਦ ਨੇ ਔਰ ਕੌਂਸਲ ਜਨਰਲ ਸਾਹਿਬ ਨੇ ਸਾਨੂੰ ਇੰਨਾ ਟਾਈਮ ਦਿੱਤਾ ਹੈ। ਅਤੇ ਮੈਂ ਇਜਾਜ਼ਤ ਚਾਹਾਂਗਾ, ਸ਼ੁਕਰੀਆ ਅਦਾ ਕਰਨਾ ਚਾਹੁੰਦਾ ਇਹਨਾਂ ਦਾ ਕਿ ਜਿਹੜੇ ਪਾਕਿਸਤਾਨ ਤੋਂ ਇੰਨੀ ਦੂਰ ਰਹਿ ਕੇ ਵੀ ਪਾਕਿਸਤਾਨੀ ਲੋਕਾਂ ਦੇ ਮਸਾਇਲ ਹੱਲ ਕਰ ਰਹੇ ਨੇ, ਇਹ ਆਪਣੇ ਅਹੁਦੇ ਦੇ ਉੱਤੇ ਬਹੁਤ ਇਨਸਾਫ਼ ਨਾਲ ਕੰਮ ਕਰ ਰਹੇ ਨੇ। ਮੈਂ ਸਰ ਤੁਹਾਨੂੰ ਸਲੂਟ ਕਰਦਾ। ਥੈਂਕ ਯੂ ਫੋਰ ਕਮਿੰਗ। ਥੈਂਕ ਯੂ ਔਰ ਫਖਰ ਸੇ ਬੁਲੰਦ ਕਰਦੀ ਹੈ। ਸਰ ਅਲਬੇਲਾ ਟੀਵੀ ਕੇ ਸਬਸਕ੍ਰਾਈਬਰ ਨਾਜ਼ਰੀਨ ਕੇ ਲੀਏ ਕੁਛ ਕਹਿਣਾ ਚਾਹਤੇ ਹੈ ਕਿ ਵੋ ਹਮਾਰਾ ਚੈਨਲ ਦੇਖੇ? ਸਬਸਕ੍ਰਾਈਬ ਕਰੇਂ, ਜਿਨ੍ਹੋਂ ਨਹੀਂ ਸਬਸਕ੍ਰਾਈਬ ਕੀਆ ਵੋ ਸਬਸਕ੍ਰਾਈਬ ਕਰੇਂ। ਆਪਕੋ ਲਗਤਾ ਨਾ ਸਿਰਫ ਹੰਸੀ ਮਜ਼ਾਕ ਕੀ ਬਾਤ ਹੈ, ਇਹ ਹੰਸੀ ਮਜ਼ਾਕ ਕੇ ਅੰਦਰ ਬਹੁਤ ਸੱਚ ਔਰ ਬਹੁਤ ਨਸੀਹਤਾਂ ਪੋਸ਼ੀਦਾ ਜੋ ਆਪਕੀ ਜ਼ਿੰਦਗੀ ਕੋ ਬਹੁਤ ਬਿਹਤਰ ਕਰ ਸਕਤੀ ਹੈ। ਹਮਾਰੇ ਇਸ ਕਾਮ ਮੇਂ ਜਿਸ ਤਰ੍ਹਾਂ ਰਿਜ਼ਵਾਨ ਕਾਜ਼ਮੀ ਨੇ ਕੈਮਰੇ ਪੇ ਇਤਨੀ ਡਿਊਟੀ ਦੀ ਹੈ, ਮੀਆਂ ਇਮਰਾਨ ਸਾਜਦ ਨੇ ਹਮਾਰੇ ਸਾਥ ਵਕਤ ਹਮੇਂ ਲੇ ਕਰ ਆਪਣੀ ਕਨਵੇਂਸ ਪੇ ਯਹਾਂ ਤੱਕ ਆਏ ਹੈ, ਅਮਜਦ ਡਾਰ ਸਾਹਿਬ ਨੇ ਜ਼ਿਸ਼ਾਨ ਰੈਸਟੋਰੈਂਟ ਕੀ ਤਰਫ ਸੇ ਜੋ ਖਾਣਾ ਯਹਾਂ ਪੇ ਕੌਂਸਲੇਟ ਮੇਂ ਖਿਲਾਇਆ ਹੈ, ਵੋ ਵੀ ਆਪਣੀ ਤਰਜ਼ ਕਾ ਇੱਕ ਬਿਹਤਰੀਨ ਪਾਕਿਸਤਾਨੀ ਖਾਣਾ। ਅਤੇ ਨਾਲੇ ਇਹ ਗੱਲ ਹੈ ਕਿ ਬੇਸਿਕਲੀ ਖਾਣਾ ਤਾਂ ਸਾਨੂੰ ਖਵਾਇਆ ਸੀ ਜੀ ਸਾਹਿਬ ਨੇ, ਲੇਕਿਨ ਉਹਦੇ ਪਿੱਛੇ ਖਾਣੇ ਦੇ ਪਿੱਛੇ ਕੌਣ ਹੈ? ਅਮਜਦ ਡਾਰ ਔਰ ਜ਼ਿਸ਼ਾਨ ਰੈਸਟੋਰੈਂਟ। ਜ਼ਿਸ਼ਾਨ ਰੈਸਟੋਰੈਂਟ ਐਕਚੁਅਲੀ ਪਾਕਿਸਤਾਨ ਕਾ ਦੂਸਰਾ ਨਾਮ ਹੈ, ਪਾਕਿਸਤਾਨ ਔਰ ਜ਼ਿਸ਼ਾਨ ਔਰ ਪਾਕਿਸਤਾਨ ਜ਼ਿੰਦਾਬਾਦ, ਪਾਕਿਸਤਾਨ ਪਾਇੰਦਾਬਾਦ ਔਰ ਸਾਡੇ ਸੀ ਜੀ ਸਾਹਿਬ ਵੈਰੀ ਗੁੱਡ ਜ਼ਿੰਦਾਬਾਦ ਔਰ ਬਿਸਕਾ ਕਤਲੂਨੀਆ, ਬਿਸਕਾ ਸਪਾਨੀਆ, ਬਿਸਕਾ ਪਾਕਿਸਤਾਨ। ਅੱਲਾ ਹਾਫਿਜ਼। ਅਗਰ ਆਪ ਹਮਾਰੀ ਮਜ਼ੀਦ ਵੀਡੀਓਜ਼ ਦੇਖਣਾ ਚਾਹਤੇ ਹੈ ਤੋ ਹਮਾਰਾ ਚੈਨਲ ਸਬਸਕ੍ਰਾਈਬ ਕਰੇਂ ਔਰ ਬੈੱਲ ਆਈਕੋਨ ਦਬਾ ਦੇ, ਐਸੇ ਕਰਕੇ।